ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਰਸ਼ਗੇਲ ਟੈਕ YouTube ਚੈਨਲ ਵੀ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਅੱਜ ਆਪਾਂ MI ਦੇ TDS ਮੀਟਰ ਦੀ ਅਨਬਾਕਸਿੰਗ ਤੇ ਰਿਵਿਊ ਕਰਾਂਗੇ। ਇਸ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਚਲੋ ਸ਼ੁਰੂ ਕਰਦੇ ਹਾਂ। ਹੁਣੇ ਤੁਸੀਂ MI ਦੇ TDS ਟੈਸਟਰ ਦੀ ਅਨਬਾਕਸਿੰਗ ਦੇਖੀ ਤੇ ਹੁਣ ਆਪਾਂ ਕਰਦੇ ਹਾਂ ਜੀ ਇਸ ਦਾ ਰਿਵਿਊ। ਸਭ ਤੋਂ ਪਹਿਲਾਂ ਤਾਂ ਮੈਨੂੰ ਇਸ ਦਾ ਡਿਜ਼ਾਈਨ ਬਹੁਤ ਹੀ ਵਧੀਆ ਲੱਗਾ ਤੇ ਸੈਕੰਡ ਇਸ ਦਾ ਵਾਈਟ ਕਲਰ ਤੇ ਥਰਡ ਇਸ ਦੀ ਪ੍ਰਾਈਸਿੰਗ ਜੋ ਕਿ 350 ਦੇ ਕਰੀਬ ਹੈ। ਤੇ ਜੇਕਰ ਤੁਹਾਨੂੰ ਵੀ ਇਹ ਪ੍ਰੋਡਕਟ ਵਧੀਆ ਲੱਗਾ, ਤੁਸੀਂ ਵੀ ਫਿਲਟਰ ਆਪਣੇ ਸਰਵਿਸ ਘਰੇ ਹੀ ਕਰਦੇ ਜੇ ਤਾਂ ਤੁਸੀਂ ਇਸ ਨੂੰ ਆਰਡਰ ਕਰ ਸਕਦੇ ਜੇ। ਆਰਡਰ ਕਰਨ ਦੀ ਲਿੰਕ ਮੈਂ ਡਿਸਕ੍ਰਿਪਸ਼ਨ 'ਚ ਪਾ ਦੂੰਗਾ, ਉੱਥੋਂ ਚੈੱਕ ਕਰ ਸਕਦੇ ਜੇ। ਜੇਕਰ ਤੁਹਾਡੇ ਕੋਲ MI ਦਾ ਮੋਬਾਈਲ ਆ ਤਾਂ ਤੁਸੀਂ ਇਸ ਦੀ ਅਫੀਸ਼ੀਅਲ ਐਪ 'ਤੇ ਜਾ ਕੇ ਵੀ ਉੱਥੋਂ ਆਰਡਰ ਕਰ ਸਕਦੇ ਜੇ। ਤੁਹਾਨੂੰ ਇਹ ਪ੍ਰੋਡਕਟ ਕਿਵੇਂ ਦਾ ਲੱਗਾ, ਇਹ ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਇਸ ਵੀਡੀਓ ਨੂੰ ਆਪਣੇ WhatsApp ਗਰੁੱਪ 'ਤੇ ਜ਼ਰੂਰ ਸ਼ੇਅਰ ਕਰ ਦਿਓ। ਤੇ ਜੇਕਰ ਤੁਹਾਡੇ ਵੀ ਮਨ 'ਚ ਕੋਈ ਸਵਾਲ ਆ ਤਾਂ ਤੁਸੀਂ Instagram Facebook 'ਤੇ ਸਾਨੂੰ ਫੋਲੋ ਕਰ ਸਕਦੇ ਜੇ ਤੇ ਉੱਥੋਂ ਤੁਸੀਂ DM ਕਰ ਸਕਦੇ। ਉਹਦਾ ਵੀ ਲਿੰਕ ਮੈਂ ਤੁਹਾਨੂੰ ਡਿਸਕ੍ਰਿਪਸ਼ਨ 'ਚ ਪਾ ਦੂੰਗਾ। ਪੂਰੀ ਵੀਡੀਓ ਨੂੰ ਧਿਆਨ ਨਾਲ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।